ਵਾਸ਼ ਵੈਗਨ ਤੋਂ ਸਿੱਧਾ ਆਟੋ ਤੇ ਜਗਦੀ ਆ ਹੈ ਨਹੀਂ ਯਾਰ ਅੱਜ ਇੱਥੇ ਵੀ ਡਿਸਪਲੇ ਪਤਾ ਤੁਹਾਨੂੰ ਨਹੀਂ ਇੱਥੇ ਵੀ ਡਿਸਪਲੇ ਪੀ ਪਾਓ ਪੀ ਮਤਲਬ ਉਹੀ ਹੈਂਡ ਬ੍ਰੇਕ ਲੱਪੋ ਓਏ ਓਏ ਲਓ ਜੀ ਅਸੀਂ ਤਾਂ ਆਪ ਸਵੇਰ ਦੇ ਅੱਜ ਪੌੜੀਆਂ 'ਤੇ ਫਿਰਦੇ ਹਾਂ ਅਤੇ ਸਾਡੀ ਪੁੱਲ ਹੋ ਜਾਊਗੀ ਲੈਫਟ 'ਚ ਸਤਿ ਸ਼੍ਰੀ ਅਕਾਲ ਜੀ ਅੱਜ ਦੇ ਨਵੇਂ ਵਲੋਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਅਤੇ ਅੱਜ ਆਪਾਂ ਚੱਲੇ ਹਾਂ ਜੀ ਆਪਣੀ ਵੋਕਸ ਵੈਗਨ ਲੈ ਕੇ ਲੁਧਿਆਣੇ ਅਤੇ ਉਹਦਾ ਕੰਮ ਕਰਾਉਣਾ ਥੋੜ੍ਹਾ ਕੁ ਅਤੇ ਜਾਂਸੀ 'ਚੋਂ ਹੀ ਕਰਾਵਾਂਗੇ ਅਤੇ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਨੂੰ ਗੱਡੀ ਚਾਹੀਦੀ ਸੀ ਅਤੇ ਆਪਾਂ ਫਿਰ ਪੋਲੋ ਲੈ ਜਾਂਦੀ ਸੀ ਅਤੇ ਉਹ ਫਿਰ ਸੋਚਿਆ ਏਜੰਸੀ 'ਚੋਂ ਹੀ ਕਰਾਉਂਦੇ ਹਾਂ ਅਤੇ ਆਪਾਂ ਚੱਲਦੇ ਹਾਂ ਬਾਈ ਹੁਣੀ ਥੋੜ੍ਹਾ ਕੁ ਗਏ ਹੋਏ ਆ ਕੰਮ ਆਪਾਂ ਰੈਡੀ ਹੋ ਚੁੱਕੇ ਹਾਂ ਬਾਈ ਆ ਗਿਆ ਵਾਹਣ ਵਾਹੁਣ ਲੀਟਰ ਲੈ ਕੇ ਆ ਵਾਹੁਣਾ ਵਾ ਵਾਹਣ ਕਿਉਂਕਿ ਐਡਸੈਟ ਜੀ ਕਾਫੀ ਹੋ ਗਈ ਵਿੱਚ ਹੁਣ ਇਹਦੇ ਹਜੇ ਸਲਾਹ ਹੋ ਰਹੀ ਹੈ ਕਹਿੰਦੇ ਆਹ ਰੱਖਣੇ ਆ ਅੱਜ ਵੱਢ ਲਾਂਗੇ ਸਾਰੇ ਆਹ ਇਹ ਆ ਚੱਕਦੀ ਤਾਂ ਅਸੀਂ ਆ ਕੰਮ ਤਾਂ ਕਰਾਉਣਾ ਹੀ ਪੈਣਾ ਫਿਰ ਏਜੰਸੀ ਕਿਉਂ ਨਾ ਕਰਾਈਏ ਯਾਰ ਸਿਰ ਆ ਜਾਵਾ ਯਾਰ ਪਹਿਲਾਂ ਅਸੀਂ ਉੱਥੇ ਕਰਾਉਣ ਲੱਗੇ ਸੀਗੇ ਸ਼ਹਿਰੋਂ ਹੀ ਕੰਮ ਅਤੇ ਆਹ ਚੀਜ਼ਾਂ ਯਾਰ ਔਖਾ ਹੁੰਦਾ ਸਰਵਿਸ ਵਗੈਰਾ ਤਾਂ ਹੋ ਜਾਂਦਾ ਬਾਕੀ ਜਿਹੜਾ ਇੱਧਰ ਜੀ ਸਾਈਡ ਬਈ ਗੱਡੀਆਂ ਹੀ ਸਰਵਿਸ ਹੁੰਦੀ ਆ ਟਾਇਰ ਵਗੈਰਾ ਖੋਲ੍ਹੀ ਜਾਂਦੇ ਆ ਅਤੇ ਓਏ ਬਿੱਲੀ ਡਰ ਗਈ ਦੇਖੋ ਐਕਸੀਡੈਂਟ ਗੱਡੀਆਂ ਜਾਂ ਧੌਣ ਧੂਣ ਵਾਲਾ ਸਿਸਟਮ ਇੱਧਰਲੀ ਸਾਈਡ ਬੈਕ ਸਾਈਡ ਆ ਵੋਕਸ ਵੈਗਨ ਵੋਕਸ ਵੈਗਨ ਵੋਕਸ ਇਹਦਾ ਯਾਰ ਸਹੀ ਨਾਂ ਦਾ ਫੋਕਸ ਵੈਗਨ ਆ ਬਾਕੀ ਇਹ ਤੁਹਾਨੂੰ ਵੱਧ ਪਤਾ ਤੁਸੀਂ ਕਮੈਂਟ ਕਰਕੇ ਦੱਸ ਦਿਓ ਉਹ ਕਹਿੰਦੇ ਕਿ ਜਿਹੜਾ ਇਹ ਸਪੈਲਿੰਗ ਆ ਇਹ ਜਰਮਨੀ ਦਾ ਅਤੇ ਮਤਲਬ ਕਿ ਇਹ ਫੋਕਸ ਵੈਗਨ ਆ ਨਾ ਕਿ ਇਹ ਵੋਕਸ ਵੈਗਨ ਆ ਸਾਨੂੰ ਵੀ ਹੁਣ ਹੀ ਪਤਾ ਲੱਗਾ ਬਾਈ ਸਹੀ ਨਾਂ ਲੈਂਦਾ ਹੁੰਦਾ ਸੀਗਾ ਉਹ ਕਹਿੰਦਾ ਸੀ ਫੋਕਸ ਵੈਗਨ ਆ ਅਤੇ ਅਸੀਂ ਮੈਂ ਅਤੇ ਹਰਦੀਪ ਕਹਿੰਦੇ ਹੁੰਦੇ ਸੀ ਨਹੀਂ ਵੋਕਸ ਵੈਗਨ ਆ ਚਲੋ ਕਲੀਅਰ ਹੋ ਗਿਆ ਤਾਂ ਯਾਰ ਕਿੱਡੀ ਵੱਡੀ ਕੰਪਨੀ ਆ ਜਰਮਨੀ ਦੀ ਅਤੇ ਇਹਨਾਂ ਨੇ ਕਬੂਤਰਾਂ ਵਾਸਤੇ ਡੱਬੇ ਲਾਏ ਹੋਏ ਆ ਲਿਆ ਜੀ ਤਰ੍ਹਾਂ ਨਾ ਤਾਂ ਥੱਲੇ ਬਿੱਠਾਂ ਵਗੈਰਾ ਆਉਂਦੀਆਂ ਥੱਲੇ ਵੀ ਸਫਾਈ ਅਤੇ ਨਾਲੇ ਵਿਚਾਰੇ ਆਲਣੇ ਦੇ ਆਲਣੇ ਇੱਧਰ ਵੀ ਇਹਨਾਂ ਨੇ ਗੱਤੇ ਰੱਖੇ ਹੋਏ ਆ ਇਹ ਜਾਂਦੇ ਤਾਂ ਹੁੰਦੇ ਨਹੀਂ ਜਦੋਂ ਫਿਰ ਕਿਰਾ ਰਹਿਣ ਲੱਗ ਗਿਆ ਨਾ ਇਹਨਾਂ ਨੂੰ ਪਤਾ ਸੀ ਵੀ ਜਾਣਾ ਤਾਂ ਹੈ ਨਹੀਂ ਇਹਨਾਂ ਨੇ
ਆ ਡੱਬੇ ਲਾ ਦਿਓ, ਲਾ ਦੇ ਥੱਲੇ ਵੇਖੋ ਸਫਾਈ, ਬੈਠਣਾ ਆ ਗੱਡੀਆਂ ਆ ਗਈਆਂ, ਇਹਨਾਂ ਦੀ ਵੀ ਸਰਵਿਸ ਆ ਪਰ ਆਪਣੀ ਲੱਗ ਗਈ ਸਾਰਿਆਂ ਨਾਲੋਂ ਪਹਿਲਾਂ। ਹੁਣ ਅਸੀਂ ਜਾਣਾ ਵਾ ਟਾਟਾ ਦੀ ਏਜੰਸੀ 'ਚ, ਉੱਥੇ ਵੀਡੀਓ ਬਣਾਉਣ ਜਾਣਾ, ਉੱਥੇ ਚੱਲਦੇ ਹਾਂ। ਇਹਦੇ ਅੱਜ ਰਾਣੀ ਦੇ ਪਵਾ ਦਿੰਦੇ ਹਾਂ ਟਾਇਰ ਟੂਰ, ਜਾਂ ਓਕੇ ਰਿਪੋਰਟ ਜਾਂ ਮੈਂ ਕਰਾ ਦੇਣਾ। ਪੋਰਸ਼ ਵੈਗਨ ਤੋਂ ਸਿੱਧਾ ਆਟੋ 'ਤੇ ਟਾਟਾ ਕਿਹੜੀ ਲਿਆਉਂਦੀ ਆਪਾਂ? ਯਾਰ ਆਪਾਂ ਤਾਂ ਸਾਰੀ ਉਮਰ ਨੀ ਬਹਿਣਾ, ਨਹੀਂ ਨਹੀਂ ਸਾਰੀ ਉਮਰ ਕਿਉਂ ਨੀ ਬਣਾ, ਮਹਾਰਾਜ ਭੰਗ ਕਰੂਗਾ। ਆਹ ਕਾਹਦੇ ਵਾਸਤੇ ਯਾਰ? ਇਹ ਆਟੋ ਹੋਲਡ ਤੇ ਆਹ ਗੇਅਰ ਹੋ ਗਿਆ, ਆਹ ਦੂਜਾ ਆ ਗਿਆ, ਇਹਦਾ ਸਨਰੂਫ ਹੋ ਗਿਆ। ਨਹੀਂ ਨਹੀਂ ਸਨਰੂਫ ਨਹੀਂ, ਇਹ ਹੈਗਾ ਜੋ ਆਪਾਂ ਚੜ੍ਹਾਈ ਤੋਂ ਉਤਾਰਨਾ ਥੱਲੇ ਉਤਾਰਨਾ, ਇਹ ਆ ਫੀਚਰ ਜੀ ਹੈਗੇ ਤੁਸੀਂ ਜਗਦੀ ਆ ਨਜ਼ਾਰਾ ਆ ਜੂ। ਇੱਥੇ ਵੀ ਡਿਸਪਲੇ ਨਹੀਂ ਪਤਾ ਤੁਹਾਨੂੰ? ਨਹੀਂ ਇੱਥੇ ਵੀ ਡਿਸਪਲੇ ਆ, ਹਾਂ ਡੈਮੋ ਕੋਲ ਚੱਲੋ। ਓਏ ਆ ਜਾ ਓਏ ਆ ਜਾ ਬਾਈ, ਚਾਬੀ ਨਹੀਂ ਮੜੀ ਜੀ ਤੜਕੇ। ਹਾਂ ਵੇਖਾ ਲੈ ਕਾਲਾ ਹੋਇਆ ਸੀ, ਉਹ ਵੇਖ ਤਾਂ ਦਰਦੀ ਨਿਕਲਦੀ ਬਹੁਤ ਜਾਂਦੀ, ਕੈਮਰਾ ਕਿਉਂ ਨੀ ਵੇਲਾ? ਆਹ ਕੈਮਰਾ ਨੀ ਹੁੰਦਾ ਅੱਗੇ ਵੇਖ ਲਓ, ਅੱਗੇ ਵੇਖ ਲਓ ਮੇਰਾ ਕੁਰਦਾ ਗੁਰਦਾ ਰੱਖ ਲੈਣਗੇ, ਆਰ ਨੱਪ ਦੋ ਜਦੋਂ ਆਪਾਂ ਕਿਵੇਂ ਬਈ? ਆਪਾਂ ਨੂੰ ਫਰਿੱਜ ਵੀ ਦਿੱਤੀ ਅਗਲਿਆਂ ਨੇ, ਇਹ ਚ ਹੈਗੀ ਇਹੋ ਜਿਹਾ ਭਾਪ ਬਣਾ ਕੇ ਲਾਉਂਦੀ ਯਾਰ, ਉਹਦੇ ਵਿੱਚ ਪਤਾ ਕੀ ਥੱਲੇ ਕਾਲੀ ਰਹਿ ਜਾਣੀ, ਇੱਥੇ ਫਰਿੱਜ ਰਹਿ ਜੂਗੀ ਸੁੱਕ ਲੈ ਆਹ ਪਤਾ ਨਹੀਂ ਲੋਕ ਇਹ ਇਹ ਪੈਕ ਆ, ਜੇ ਮੰਨ ਕੇ ਚੱਲ ਮੈਂ ਬੈਠਾ ਪਸੈਂਜਰ ਨੂੰ, ਇਹ ਬੰਦ ਹੋ ਸਕਦਾ ਜਿਵੇਂ ਕਿ ਆਪਾਂ ਰੱਬ ਨਾ ਕਰੇ ਕੋਈ ਚੀਜ਼ ਭਾਣਾ ਵਾਪਰਦਾ, ਫਿਰ ਇਹ ਖੁੱਲਦਾ ਨੀਗਾ ਵਾਲਾ।
ਬਈ ਆਪਾਂ ਬੈਠੇ ਆ ਇੱਕ ਸਨਰੂਫ ਵਾਲੀ ਗੱਡੀ ਕਿ ਦੋ ਵਾਲੀ? ਪਹਿਲਾਂ ਨਾਂ ਦੱਸ ਗੱਡੀ ਤੇ ਕਿਹੜੀ ਆ ਯਾਰ? ਇਹ ਉਹ ਖਾਣਾ ਜਾਂ ਨਹੀਂ ਆਇਆ ਪ੍ਰੀਤ ਬਰਾਡ ਮੈਸ ਤੋਂ ਜ਼ਿਆਦਾ ਅਜੇ ਸਫਾਰੀ ਸਮਝ ਸੋਹਣੀ ਕਿੰਨਾ ਅੜ ਗਿਆ ਰਹਿੰਦਾ ਅਤੇ ਹੁਣ ਹੁਣ ਵਾਲੀ ਸਫਾਰੀ ਦੋ ਸਫਾਰੀ 'ਚ ਕਿੰਨਾ ਕੁ ਫਰਕ ਆ ਯਾਰ? ਮਿਲ ਗਿਆ ਨਾ, ਭੱਜ ਗਏ ਜਾਓ ਭੱਜ ਗਏ, ਸ਼ੂਟ ਚੱਲੀ ਜਾਂਦਾ ਬਾਹਰ। ਲੋ ਆਪਾਂ ਵੀ ਚੱਲਦੇ ਬਾਹਰ, ਆ ਗੱਡੀ ਆ ਇਹ ਚੱਲੀ ਜਾਂਦੀ ਆ ਪ੍ਰਮੋਸ਼ਨ। ਅਸੀਂ ਆ ਗਏ ਗੋਲਡ ਹੱਟ ਵਾਲਿਆਂ ਦੇ, ਅਤੇ ਅੱਗੇ ਆ ਗਿਆ ਸੇਠੀ ਬੂਟਾਂ ਵਾਲਾ ਯੂਟਿਊਬਰ, ਅਤੇ ਇੱਧਰ ਰਾਜਸਥਾਨੀ ਵੀਰ ਕੰਮ ਕਰ ਰਹੇ ਆ ਬੂਟੀ ਲਈ ਫਿਰਦੇ ਆ। ਆਪਾਂ ਚੱਲਦੇ ਹਾਂ ਜੀ ਫੋਕਸ ਵੈਗਨ ਏਜੰਸੀ 'ਚ ਅਤੇ ਆਪਣੀ ਗੱਡੀ ਦੇਖਦੇ ਹਾਂ ਕਿੰਨੀ ਕੁ ਸਰਵਿਸ ਹੋ ਚੁੱਕੀ ਆ। ਸ਼ੋਕਰ ਵੀ ਨਵਾਂ ਵਾਦਾ ਅਤੇ ਬਾਕੀ ਹੋਰ ਹਜੇ ਚੱਲੀ ਜਾਂਦਾ ਕੰਮ। ਉੱਪਰ ਲਿਆਏ ਸੀਗੇ ਉੱਪਰਲੀ ਬੈਲਡਿੰਗ 'ਚ, ਦੇਖਦੇ ਹਾਂ ਬਾਕੀ। ਲਓ ਜੀ ਅਸੀਂ ਤਾਂ ਆਪਾਂ ਸਵੇਰ ਦੇ ਅੱਜ ਪੌੜੀਆਂ 'ਤੇ ਫਿਰਦੇ ਹਾਂ ਅਤੇ ਸਾਡੀ ਪੋਲੋ ਜਾਊਗੀ ਲੈਫਟ 'ਚ। ਚੱਲ ਉਸਤਾਦ ਉਹ ਸਮਾਨ ਰੱਖਤਾ ਸੀ ਵਿੱਚ ਮੱਛੀ। ਚੱਲ ਵੀ ਰਾਣੀ ਸੁੰਦਰਾ ਇਹ ਆ ਫੋਕਸ ਵੈਗਨ ਵਾਲੇ ਦੀ ਸਰਵਿਸ। ਅਸੀਂ ਆ ਗਏ ਸੀ ਲੁਧਿਆਣੇ ਦੇ ਮਸ਼ਹੂਰ ਪੰਨਾ ਪਕੌੜੇ ਵਾਲਿਆਂ ਦੇ, ਅਤੇ ਲੈਣਾ ਲੱਗ ਲੱਗ ਕੇ ਮਿਲਦਾ ਸਮਾਨ ਇੱਥੇ। ਜਲੇਬੀ ਦੇ ਪਕੌੜੇ ਮਸ਼ਹੂਰ ਆ, ਅਸੀਂ ਵੀ ਅਜੇ ਖਾਂਦੇ ਹਾਂ। ਇੱਥੋਂ ਹੀ ਆਪਾਂ ਵਲੌਗ ਦੀ ਸ਼ੁਰੂਆਤ ਕੀਤੀ ਸੀ ਅਤੇ ਇਹ ਦਰਖਤ ਕੋਲ ਆਪਾਂ ਵਲੌਗ ਦਾ ਐਂਡ ਕਰਦੇ ਹਾਂ। ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਯਾਰ ਬਈ ਆਪਾਂ ਨੂੰ ਬਾਹਲਾ ਹਿਸਾਬ ਸੂਹ ਤਾਂ ਹੈ ਨਹੀਂ ਗਾ, ਨਾ ਹੀ ਆਪਾਂ ਬਾਹਲੇ ਮੈਕ ਮੂਕ ਵਰਤਦੇ ਹਾਂ ਅਤੇ ਨਾ ਹੀ ਆਪਾਂ ਨੂੰ ਐਡੀ ਟੂਡੀ ਦਾ ਵੀਡੀਓ ਕਰਨ ਦਾ ਪਤਾ।
ਬਸ ਕੈਮਰਾ ਫੜ ਕੇ ਤੁਰੇ ਤਰੇ ਫਿਰਦੇ ਰਹੀਦਾ। ਅਤੇ ਯਾਰ ਜੇ ਕਿਤੇ ਗਲਤ ਗੁਲਤ ਜਿਹਾ ਹੋਇਆ ਤਾਂ ਪਹਿਲਾਂ ਹੀ ਮਾਫ਼ੀ ਚਾਹੁੰਦੇ ਹਾਂ, ਹੈ ਨਾ, ਕਿਉਂਕਿ ਹਜੇ ਨਵਾਂ ਨਵਾਂ ਜਿਹਾ ਕੰਮ ਸਟਾਰਟ ਆ, ਹੋ ਜਾਂਦੀਆਂ ਗਲਤੀਆਂ, ਇਨਸਾਨ ਆ ਬਈ, ਅਤੇ ਤਾਂ ਕਰਕੇ। ਬਾਕੀ ਜੇ ਬਈ ਵਲੋਗ ਵਧੀਆ ਲੱਗਾ ਤਾਂ ਸ਼ੇਅਰ ਕਰ ਦਿਓ ਯਾਰ, ਹੌਸਲਾ ਜਿਹਾ ਵੱਧ ਜਾਂਦਾ ਇੰਨੇ ਨਾ, ਅਤੇ ਪੇਜ ਨੂੰ ਫੋਲੋ ਕਰ ਰਹੇ ਹੋ, ਕਿਉਂਕਿ ਡੇਲੀ ਬੈਨ ਆ ਕੇ ਆਪਾਂ ਵਲੋਗ ਪਾਇਆ ਕਰਾਂਗੇ। ਅਤੇ ਅੱਜ ਦਾ ਵਲੋਗ ਦੇਖਣ ਦੇ ਲਈ, ਟਾਈਮ ਦੇਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਨਵੇਂ ਵਲੋਗ ਦੇ ਨਾਲ ਜੀ, ਤਦ ਤੱਕ ਲਈ ਰੱਬ ਰੱਖਾ, ਜਿਉਂਦੇ ਰਹੋ।